ਸਤਿ ਸ਼੍ਰੀ ਅਕਾਲ ਬੱਚਿਓ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 6 ਦੀ ਐਕਸਰਸਾਈਜ਼ 6.1 ਕਰਨ ਜਾ ਰਹੇ ਹਾਂ। ਕੁਐਸਚਨ ਨੰਬਰ 1 ਹੈ ਸਾਡੇ ਕੋਲ, ਕਨਵਰਟ ਦਾ ਫੋਲੋਇੰਗ ਡੈਸੀਮਲ ਨੰਬਰ ਇਨਟੂ ਫ੍ਰੈਕਸ਼ਨ ਐਂਡ ਰਿਡਿਊਸ ਇਟ ਟੂ ਲੋਐਸਟ ਫੋਰਮ। ਫਸਟ ਕੀ ਹੈ ਸਾਡੇ ਕੋਲ 1.4। 1.4 ਨੂੰ ਕੀ ਲਿਖ ਸਕਦੇ ਆਪਾਂ 14/10। ਦੋਨੋਂ 2 ਦੇ ਟੇਬਲ ਦੇ ਕੈਂਸਲ ਹੋ ਰਹੇ, ਕਹਿੰਦੇ 7 ਤੇ 5 ਤਾਂ ਰਿਡਿਊਸ ਫਾਰਮ ਕੀ ਆ ਗਈ ਦੀ 7/5। ਮੈਂ ਸੈਕਿੰਡ ਕੁਐਸਚਨ ਹੈ 2.25 ਡੈਸੀਮਲ ਹਟਾਇਆ ਜਦੋਂ ਆਪਾਂ ਕਿੰਨੇ ਨੰਬਰ ਤੋਂ ਬਾਅਦ ਪੁਆਇੰਟ ਹੈ 2 ਤੋਂ ਬਾਅਦ ਤਾਂ ਨੀਚੇ ਕਿੰਨਾ ਆ ਗਿਆ 100। 25 ਦੇ ਟੇਬਲ ਤੇ ਕੈਂਸਲ ਹੋ ਰਹੇ, 25 9 ਨੀਚੇ ਕਿੰਨਾ ਆ ਗਿਆ 4 ਤਾਂ ਰਿਡਿਊਸ ਫਾਰਮ ਕਿੰਨੀ ਹੈਗੀ 9/4। ਐਵੇਂ 18.6 ਤਾਂ ਮੈਂ ਕੀ ਲਿਖ ਸਕਦਾ 18.6 ਨੂੰ 186/10 2 ਦੇ ਟੇਬਲ ਤੇ ਕੈਂਸਲ ਹੋ ਰਿਹਾ ਕਿੰਨਾ 93 ਨੀਚੇ ਕਿੰਨਾ ਹੈ 5 ਤੇ 93/5। ਨੈਕਸਟ ਹੈ ਜੀ 4.04। ਇਹਨੂੰ ਮੈਂ ਕੀ ਲਿਖ ਸਕਦਾ 4.04 ਨੂੰ 404/100 2 ਦੇ ਟੇਬਲ ਤੇ ਕੈਂਸਲ ਹੋ ਗਏ 202 ਨੀਚੇ ਕਿੰਨਾ ਆ ਗਿਆ 50 ਤੇ ਦੁਬਾਰਾ 2 ਦੇ ਟੇਬਲ ਤੇ ਕੈਂਸਲ ਹੋ ਰਿਹਾ ਕਿੰਨਾ ਗਿਆ 101 ਕਿੰਨਾ ਗਿਆ 25। ਇਹ ਲੋਐਸਟ ਫਾਰਮ ਆ ਗਈ 101/25। ਨੈਕਸਟ ਹੈ 21.6। ਇਹ ਲਿਖ ਸਕਦਾ 216/10 2 ਦੇ ਟੇਬਲ ਤੇ ਕੈਂਸਲ ਕਿੰਨਾ ਆ ਗਿਆ 108/5। ਇਹ ਕੀ ਹੈਗੀ ਦੀ ਰਿਡਿਊਸ ਫਾਰਮ। ਨੈਕਸਟ ਹੈ ਜੀ ਕਨਵਰਟ ਦਾ ਫੋਲੋਇੰਗ ਫ੍ਰੈਕਸ਼ਨ ਇਨਟੂ ਡੈਸੀਮਲ ਨੰਬਰ। ਸਿੰਪਲ 7/100 2 ਜ਼ੀਰੋ ਤਾਂ ਕਿੰਨੇ ਨੰਬਰ ਤੋਂ ਬਾਅਦ ਪੁਆਇੰਟ ਲੱਗਣਾ 2 ਤੋਂ ਬਾਅਦ। ਇੱਕ 7 ਸਾਡੇ ਕੋਲ ਹੈਗਾ, ਇੱਕ ਆਪਾਂ 0 ਆਪਣੇ ਕੋਲ ਆਈ, ਇੱਥੇ ਕੀ ਲੱਗ ਗਿਆ ਪੁਆਇੰਟ। ਇਹਦਾ ਆਂਸਰ ਲੱਗਿਆ 0.07। 1 2/10 ਇੱਕ 0 ਹੈ ਸਾਡੇ ਕੋਲ ਤਾਂ 1 ਨੰਬਰ ਤੋਂ ਬਾਅਦ ਪੁਆਇੰਟ 2 ਤੋਂ ਬਾਅਦ 215/100 215 2 ਜ਼ੀਰੋਜ਼ ਹੈ 2 ਤੋਂ ਬਾਅਦ ਕੀ ਲੱਗ ਜਾਣਾ ਸਾਡੇ ਕੋਲ ਪੁਆਇੰਟ। ਐਵੇਂ 18 ਕਿੰਨੀਆਂ ਜ਼ੀਰੋਜ਼ ਹੈ 1 2 3 3 ਤੋਂ ਬਾਅਦ ਪੁਆਇੰਟ ਇੱਕ 0 ਲਾਈ, ਇੱਥੇ ਆ ਗਿਆ ਪੁਆਇੰਟ 0। ਐਵੇਂ 245/10 ਤਾਂ ਕਿੰਨਾ ਗਿਆ 24.5। ਨੈਕਸਟ ਹੈ ਜੀ ਕਨਵਰਟ ਦਾ ਫੋਲੋਇੰਗ ਫ੍ਰੈਕਸ਼ਨ ਇਨਟੂ ਡੈਸੀਮਲ ਨੰਬਰ ਬਾਈ ਇਕੁਇਵੈਲੈਂਟ ਫ੍ਰੈਕਸ਼ਨ ਮੈਥਡ। ਇਕੁਇਵੈਲੈਂਟ ਫ੍ਰੈਕਸ਼ਨ ਮੈਥਡ ਕੀ ਹੁੰਦਾ, ਆਪਾਂ ਡਿਨੋਮੀਨੇਟਰ ਦੇ ਵਿੱਚ 0 ਵਾਲਾ ਨੰਬਰ ਬਣਾਉਣਾ ਹੁੰਦਾ, ਮਤਲਬ ਜਾਂ 10 ਬਣਾ ਲਈਏ ਜਾਂ 100 ਬਣਾ ਲਈਏ ਜਾਂ 1000 ਬਣਾ ਲਈਏ। ਹੁਣ 2 ਤੋਂ ਆਪਾਂ 10 ਬਣਾ ਸਕਦੇ, ਬਿਲਕੁਲ ਬਣਾ ਸਕਦੇ, ਇਹਨੂੰ 5 ਨਾਲ ਮਲਟੀਪਲਾਈ ਕਰਾਂਗੇ ਇੱਧਰ ਵੀ ਤੇ ਉੱਪਰ ਵੀ 25 ਕਿੰਨਾ ਆ ਗਿਆ ਸਾਡੇ ਕੋਲ 10 25/10 ਤਾਂ ਫ੍ਰੈਕਸ਼ਨ ਕੀ ਆ ਗਈ 2.5। ਠੀਕ ਹੈ ਜੀ। ਹੁਣ ਇਹਨੂੰ 4 ਨੂੰ ਕਿੰਨਾ ਮਲਟੀਪਲਾਈ ਕਰੀਏ 25 ਨਾਲ 25 ਨਾਲ ਉੱਪਰ ਮਲਟੀਪਲਾਈ 25 ਨਾਲ ਨੀਚੇ ਵੀ ਕਿੰਨਾ ਗਿਆ 75/100। ਤਾਂ ਹੁਣ ਫ੍ਰੈਕਸ਼ਨ ਲਿਖ ਸਕਦੇ ਆ ਬਿਲਕੁਲ 0.75 ਕੀ ਆ ਗਈ ਸਾਡੇ ਕੋਲ ਫ੍ਰੈਕਸ਼ਨ। ਨੀਚੇ ਕਿੰਨਾ 5 ਤਾਂ 10 ਬਣਾ ਸਕਦੇ ਆ 2 ਨਾਲ ਮਲਟੀਪਲਾਈ ਆ ਗਿਆ 6 56/10 ਤਾਂ ਫ੍ਰੈਕਸ਼ਨ ਕਿੰਨੀ ਆ ਗਈ 1 ਨੰਬਰ ਤੋਂ ਬਾਅਦ ਪੁਆਇੰਟ 5.6। 22 ਆਪਾਂ 10 ਤਾਂ ਬਣਾ ਨਹੀਂ ਸਕਦੇ, ਕੀ ਬਣਾ ਸਕਦੇ 100 ਕਿੰਨੇ ਨਾਲ ਮਲਟੀਪਲਾਈ ਕਰਨਾ ਪੈਣਾ 5 ਦੇ ਨਾਲ, ਉੱਪਰ ਵੀ 5 ਨਾਲ ਮਲਟੀਪਲਾਈ ਨੀਚੇ ਵੀ ਸਾਡੇ ਕੋਲ ਆਣਾ 5 6 665/100। ਠੀਕ ਹੈ ਜੀ। ਤੇ ਆਂਸਰ ਕਿੰਨਾ ਆਣਾ 6.65 ਕਿੰਨਾ 5 4 17/4 ਤਾਂ ਨੀਚੇ ਕੀ ਬਣਾ ਸਕਦਾ ਮੈਂ 25 ਨਾਲ ਮਲਟੀਪਲਾਈ ਕਰਕੇ 100 ਨੀਚੇ ਕਿੰਨਾ ਆ ਗਿਆ 100
ਕਿੰਨਾ ਗਿਆ ਸਾਡੇ ਕੋਲ 525 ਬਾਈ 100। ਤਾਂ ਕੀ ਲਿਖ ਸਕਦੇ ਆਪਾਂ 2 ਤੋਂ ਬਾਅਦ ਪੁਆਇੰਟ ਲੱਗਣਾ, ਉਹ ਨੰਬਰ ਛੱਡ ਕੇ ਪੁਆਇੰਟ ਲੈਣਾ 5.25। ਕਲੀਅਰ ਜੀ। ਨੈਕਸਟ ਹੈ ਜੀ ਕਨਵਰਟ ਦਾ ਫੋਲੋਇੰਗ ਫ੍ਰੈਕਸ਼ਨ ਇਨਟੂ ਡੈਸੀਮਲ ਬਾਈ ਲੌਂਗ ਡਿਵੀਜ਼ਨ ਮੈਥਡ। ਸਿੰਪਲੀ ਆਪਾਂ ਕੀ ਕਰਨਾ, ਇਹਨਾਂ ਨੂੰ ਡਿਵਾਈਡ ਕਰਨਾ ਤੇ ਲੌਂਗ ਡਿਵੀਜ਼ਨ ਮੈਥਡ ਨਾਲ ਕੀ ਲਿਖਣਾ ਹੈ 17/2। ਕਿਵੇਂ ਕਰਾਂਗੇ ਆਪਾਂ, ਫਸਟ ਨੰਬਰ 17/2, 17 ਨੂੰ ਕਰਾਂਗੇ 2 ਨਾਲ ਡਿਵਾਈਡ, 8 2 ਦਾ 16, ਕਿੰਨਾ ਬੱਚਾ ਸਾਡੇ ਕੋਲ 1, ਪੁਆਇੰਟ ਲਗਾਵਾਂਗੇ ਤਾਂ ਇੱਥੇ ਕੀ ਆ ਗਈ ਸਾਡੇ ਕੋਲ 0, 5 2 ਦਾ 10, ਮੈਂ ਕੀ ਲਿਖ ਸਕਦਾ 8.5। ਨੈਕਸਟ ਹੈ ਜੀ 33/4, 33 ਨੂੰ 4 ਨਾਲ ਡਿਵਾਈਡ, 8 4 ਦਾ 32, ਬਚਿਆ ਸਾਡੇ ਕੋਲ 1, ਪੁਆਇੰਟ ਲਗਾਇਆ ਆਪਾਂ, ਇੱਥੇ ਕੀ ਆ ਗਈ 0, 4 2 ਦਾ 8, ਕਿੰਨਾ ਬਚਿਆ 2, 0 ਲਗਾਈ, 5 4 ਦਾ 20, ਪ੍ਰੋਪਰ ਲਿਖੀ ਹੋ ਗਿਆ ਡਿਵਾਈਡ। तो फ्रैक्शन इधर डेसिमल नंबर किया गया 8.25। नेक्स्ट है 76/5, 5 बंदा 5, 2 6 नीचे आ, 5 5 ਦਾ 25 ਕੀ ਬਚਿਆ ਸਾਡੇ ਕੋਲ 1, ਹੁਣ ਕੀ ਲਾਵਾਂਗੇ ਪੁਆਇੰਟ ਤੇ ਇਧਰ ਲਾਵਾਂਗੇ 0, 5 2 ਦਾ 10, ਪ੍ਰੋਪਰਲੀ ਡਿਵਾਈਡ ਹੋ ਗਿਆ। 76/5 ਨੂੰ ਕੀ ਲਿਖ ਸਕਦਾ 15.2। ਨੈਕਸਟ ਹੈ ਜੀ 24/25, 24 और 25 ਨਾਲ ਕੀ ਕਰਾਂਗੇ ਡਿਵਾਈਡ, ਨਹੀਂ ਆ ਰਿਹਾ ਪੁਆਇੰਟ ਲਗਾਇਆ, ਕਿੰਨਾ ਗਿਆ 24 ਹਲਕੀ ਗਈ 0, 25 9 ਦਾ 225, ਕਿੰਨਾ ਬਚ ਗਿਆ ਸਾਡੇ ਕੋਲ 15, ਪੁਆਇੰਟ ਲਗਾਇਆ ਹੋਇਆ, ਇੱਕ ਲਾਈ ਆਪਾਂ 0 ਤੇ 25 6 ਦਾ ਕਿੰਨਾ ਗਿਆ 150, ਇਹ ਆਨਸਰ ਕਿੰਨਾ ਗਿਆ 0.96। ਲਾਸਟ ਹੈ 5/8, 5 ਇੱਧਰ 8 ਨਾਲ ਡਿਵਾਈਡ ਕਰਾਂਗੇ, ਹੁਣ ਛੋਟਾ ਹੈ ਤਾਂ ਕੀ ਲਗਾਇਆ ਆਪਾਂ ਪੁਆਇੰਟ, ਤੇ ਆ ਗਈ 0, 8 6 ਦਾ 48, ਜਾਂ 2 ਫਿਰ ਤੋਂ 0, 8 2 ਦਾ 16, ਅੱਛਾ 4, ਪੁਆਇੰਟ ਲਗਾਇਆ ਹੋਇਆ ਤਾਂ ਲਾਵਾਂਗੇ ਇੱਥੇ 0, 8 5 ਦਾ 40, ਤਾਂ ਕਿੰਨਾ ਆ ਗਿਆ ਸਾਡੇ ਕੋਲ 0.625। ਨੈਕਸਟ ਹੈ ਜੀ ਰਿਪਰੈਜ਼ੈਂਟ ਦਾ ਫੋਲੋਇੰਗ ਡੈਸੀਮਲ ਔਰ ਨੰਬਰ ਲਾਈਨ। ਆਪਾਂ ਕੀ ਕਰਨਾ ਇਹਨਾਂ ਨੂੰ ਨੰਬਰ ਲਾਈਨ ਤੇ ਕੀ ਕਰਾਂਗੇ ਡਰੋ। ਫਸਟ ਹੈ ਸਾਡੇ ਕੋਲ 0.7, 0.7 ਆਪਾਂ ਹੁਣ 0 ਔਰ 1 ਦੇ ਵਿੱਚ ਜਿਹੜੇ ਵੀ ਨੰਬਰ ਆਉਂਦੇ ਉਹਨਾਂ ਨੂੰ ਨੰਬਰ ਲਾਈਨ ਤੇ ਡਰੋ ਕਰਾਂਗੇ। 0 ਔਰ 1 ਦੇ ਵਿੱਚ 0.1 0.2 0.3 0.4 0.5 0.6 0.7 0.8 0.9, ਠੀਕ ਹੈ ਕਰਨਾ 0.9, ਇਹ ਕੀ ਹੈਗਾ ਸਾਡੇ ਕੋਲ 0.7। ਨੈਕਸਟ ਹੈ ਜੀ 1.6, ਆਪਾਂ ਉਹ ਸਾਰੇ ਨੰਬਰ ਡਰੋ ਕਰਾਂਗੇ ਜਿਹੜੇ 1 ਔਰ 2 ਦੇ ਵਿੱਚ ਆਉਂਦੇ, ਜਿਹੜੇ ਕਿੰਨੇ 1.1 1.2 1.3 1.4 1.5 1.6 1.7 1.8 1.9 2, ਕਿਹੜਾ ਚੈੱਕ ਕਰਨਾ 1.6 1.6 ਇੱਧਰ ਆ ਗਿਆ। ਨੈਕਸਟ ਹੈ 3.7, 3 to 4 ਦੇ ਵਿੱਚ ਜਿਹੜੇ ਨੰਬਰ ਆਉਂਦੇ 3.1 2 3 ਐਵੇਂ 3.9 ਤੱਕ ਸਾਰੇ ਨੰਬਰ ਚਾਹੀਦਾ ਕਿਹੜਾ 3.9 3.9 ਤੇ ਕੀ ਲਵਾਂਗੇ ਆਪਾਂ। ਨੈਕਸਟ ਹੈ ਜੀ 6.3, 6 to 7 ਦੇ ਵਿੱਚ ਜਿਹੜੇ ਨੰਬਰ ਆਉਂਦੇ 6.1 6.2 ਅਪ ਟੂ ਸੋ 6.9 ਤੱਕ ਸਾਰੇ ਨੰਬਰ ਲਿਖੇ। 6.3 ਨੰਬਰ ਕੀਤੇ ਹੈ ਇੱਥੇ। ਨੈਕਸਟ ਹੈ 5.4, ਫਿਰ 5 ਤੋਂ ਲੈ ਕੇ 6 ਤੱਕ ਇਹਨਾਂ ਦੇ ਵਿੱਚ ਜਿਹੜੇ ਵੀ ਨੰਬਰ ਆਉਂਦੇ ਉਹ ਲਿਖਾਂਗੇ ਆਪਾਂ 5.1 5.2 5.3 5.4 ਟੂ ਸੋ 5.9 ਤੱਕ। ਕਿਹੜਾ ਚੈੱਕ ਕਰਨਾ 5.4, ਇੱਥੇ ਆ ਗਿਆ ਸਾਡੇ ਕੋਲ 5.4। ਨੈਕਸਟ ਹੈ ਜੀ ਰਾਈਟ 3 ਡੈਸੀਮਲ ਨੰਬਰ ਬਿਟਵੀਨ 1.2 ਤੇ 1.6, 1.2 ਤੋਂ ਬਾਅਦ 1.3 ਆਵੇਗਾ, ਬਿਟਵੀਨ 1.4 ਤੇ 1.5, ਇਹ ਤੋਂ ਬਾਅਦ ਆਵੇਗਾ 1.6। 3 ਨੰਬਰ ਕਿਹੜੇ ਆ 1.3 1.4 1.5, ਇਹਨਾਂ ਦੇ ਵਿੱਚ 2.9 ਫਿਰ 3 ਫਿਰ 3.1, ਐਵੇਂ 5 ਤੋਂ 5.5 ਦੇ ਵਿੱਚ 5.1 5.2 5.3
5.4 ਸਾਰੇ ਨੰਬਰ ਕੀ ਆਣਗੇ ਇਹਨਾਂ ਦੇ ਬਿਟਵੀਨ। ਨੈਕਸਟ ਕੁਐਸਚਨ ਹੈ ਜੀ ਵਿਚ ਨੰਬਰ ਇਜ਼ ਗ੍ਰੇਟਰ। ਆਪਾਂ ਦੋਨਾਂ ਦੇ ਵਿੱਚੋਂ ਕਿਹੜਾ ਨੰਬਰ ਗ੍ਰੇਟਰ ਆ ਉਹ ਚੈੱਕ ਕਰਾਂਗੇ। 0.4 और 0.7, पहला 0.4 आऊँगा फिर 0.7 आऊँगा, ਇਹਦਾ ਮਤਲਬ 0.7 ਕੀ ਹੈ ਗ੍ਰੇਟਰ। ਪਹਿਲਾ ਪੁਆਇੰਟ ਦੇ ਲੈਫਟ ਸਾਈਡ ਚੈੱਕ ਕਰੋ, ਦੋਨੋਂ ਸਾਈਡ ਕੀ ਹੈ 0। ਫਿਰ ਰਾਈਟ ਸਾਈਡ ਚੈੱਕ ਕਰਾਂਗੇ, ਇੱਧਰ ਕੀ ਹੈ 4, ਇੱਧਰ ਕੀ ਹੈ 7, 7 ਵੱਡਾ ਹੈ ਓਬਵੀਅਸਲੀ 0.7 ਕੀ ਹੋਣਾ ਵੱਡਾ। ਜਾਂ 2.6 2.5, 2.6 ਕੀ ਹੈ ਸਾਡੇ ਕੋਲ ਵੱਡਾ। 1.23 1.32, इधर पॉइंट तो 1 1 है तो राइट साइड चेक करें, इधर 2 इधर 3, ये वाला नंबर क्या होना सारे को बड़ा। 12.3 12.4, 12.4 बड़ा। 18.35 और 18.3 हम अपन चेक करना वास्ते इधर पीछे ला लांगे 0। 18.35 18.30 केड़ा बड़ा है 18.35। एम 12 ਤੇ 1.2, 12 ਕੀ ਹੈ ਦੋਨਾਂ ਦੇ ਵਿੱਚੋਂ ਵੱਡਾ। 5.06 5.061 ਤਾਂ ਕੀ ਕਰਾਂਗੇ ਇਹਨਾਂ ਮਤਲਬ ਬਰਾਬਰ ਕਰਾਂਗੇ, ਇੱਧਰ ਕੀ ਆ ਗਿਆ 0। ਹੁਣ ਚੈੱਕ ਕਰੋ 5.060 5.061 ਤਾਂ ਇਹ ਨੰਬਰ ਕੀ ਆ ਗਿਆ ਸਾਡੇ ਕੋਲ ਵੱਡਾ ਨੰਬਰ। ਨੈਕਸਟ ਹੈ 2.34 23.3, ਓਬਵੀਅਸਲੀ 23 ਵਾਲਾ ਨੰਬਰ ਕੀ ਹੋਊਗਾ ਵੱਡਾ। 13.08 13.078 बराबर करो की लाइए पर 0 और चेक करो 13.080 13.078 ये नंबर किया गया साढ़े को वड्डा। 2.3 2.03 बराबर करो इतने किया गया 0। 2.30 2.03 तो 2.30 की होगा साढ़े को वड्डा नंबर। नेक्स्ट है जी अरेंज द डेसिमल नंबर इन असेंडिंग ऑर्डर। ਅਸੈਂਡਿੰਗ ਆਰਡਰ ਦੇ ਵਿੱਚ ਲਿਖਾਂਗੇ ਆਪਾਂ ਪਹਿਲਾਂ ਸਭ ਤੋਂ ਛੋਟਾ, ਇਹਦੇ ਵਿੱਚੋਂ ਸਭ ਤੋਂ ਛੋਟਾ ਨੰਬਰ ਕੀ ਹੈ 1.8, ਤਾਂ ਫਸਟ ਨੰਬਰ ਤੇ ਕੀ ਆਣਾ 1.8, ਸੈਕਿੰਡ ਨੰਬਰ ਤੇ 1.9, ਉਸ ਤੋਂ ਬਾਅਦ ਕੀ ਆਣਾ ਫਿਰ 2, ਉਸ ਤੋਂ ਬਾਅਦ 2.5। ਐਵੇਂ ਕੀ ਹੋਣਗੇ ਅਰੇਂਜ, ਪਹਿਲੇ ਨੰਬਰ ਤੇ 1.8 1.9 ਫਿਰ 2 ਫਿਰ 2.5। ਇਧਰ ਵਾਲੇ 3.4 4.3 3.1 1.3 ਸਭ ਤੋਂ ਛੋਟਾ ਹੈ 1.3 ਪਹਿਲੇ ਨੰਬਰ ਤੇ, ਉਸ ਤੋਂ ਬਾਅਦ 3.1, ਉਸ ਤੋਂ ਬਾਅਦ 3.4 ਫਿਰ 4.3, ਇਹ ਆਏਗਾ ਫੋਰਥ ਨੰਬਰ ਤੇ। ਨੈਕਸਟ ਹੈ ਜੀ 1.24 1.2 1.42 1.80, ਹੁਣ ਪਹਿਲਾਂ 0 ਲਾ ਲੈਂਦੇ ਇੱਥੇ ਤੇ ਇੱਥੇ, ਹੁਣ ਸਾਰੇ ਦੇ ਬਰਾਬਰ ਹੋ ਗਏ। ਫਸਟ ਨੰਬਰ ਤੇ ਕੀ ਹੈ ਨਾ 1.2, ਉਸ ਤੋਂ ਬਾਅਦ ਕੀ ਆਊਗਾ ਫਿਰ 1.24, ਉਸ ਤੋਂ ਬਾਅਦ 1.24, ਉਸ ਤੋਂ ਬਾਅਦ 1.42, ਲਾਸਟ ਦੇ ਵਿੱਚ 1.80। ਨੈਕਸਟ ਹੈ ਜੀ ਅਰੇਂਜ ਦਾ ਡੈਸੀਮਲ ਨੰਬਰ ਇਜ਼ ਡਿਸੈਂਡਿੰਗ ਆਰਡਰ। ਹੁਣ ਉਲਟੇ ਦੇ ਵਿੱਚ ਲਿਖਾਂਗੇ, ਡਿਸੈਂਡਿੰਗ ਦਾ ਮਤਲਬ ਕੀ ਹੈ ਸਭ ਤੋਂ ਵੱਡਾ ਫਿਰ ਉਸ ਤੋਂ ਛੋਟਾ ਫਿਰ ਉਸ ਤੋਂ ਛੋਟਾ। ਸਭ ਤੋਂ ਵੱਡਾ ਨੰਬਰ ਚੈੱਕ ਕਰਾਂਗੇ 4.1 4.01 4.12 4.2, ਇੱਕੋ ਲਿਖ ਲਿਓ 4.20 4.10, ਕਲੀਅਰ ਹੋ ਜਾਣਾ। ਸਭ ਤੋਂ ਵੱਡਾ ਨੰਬਰ ਕੀ ਹੈ 4.2, ਫਸਟ ਨੰਬਰ ਤੇ ਉਸ ਤੋਂ ਛੋਟਾ 4.12, ਉਸ ਤੋਂ ਛੋਟਾ 4.10, ਉਸ ਤੋਂ ਛੋਟਾ 4.01। ਐਵੇਂ 1.3 1.03 1.003 ਫਿਰ 13, 2 0 ਲੱਗ ਸਕਦੀਆਂ ਇਹਦੇ ਪਿੱਛੇ ਇੱਕ। ਸਭ ਤੋਂ ਵੱਡਾ ਨੰਬਰ 13, ਇਹਨੂੰ ਕੀ ਲਿਖਣਾ ਸਭ ਤੋਂ ਪਹਿਲੇ ਨੰਬਰ ਤੇ 13। ਉਸ ਤੋਂ ਬਾਅਦ ਕੀ ਹੈ ਨਾ ਇਸ ਤੋਂ ਛੋਟਾ ਨੰਬਰ ਕਿਹੜਾ ਹੈ 1.3, ਉਸ ਤੋਂ ਛੋਟਾ 1.03, ਉਸ ਤੋਂ ਛੋਟਾ 1.003। ਠੀਕ ਹੈ ਜੀ। ਐਵੇਂ ਇਸ ਦੇ ਵਿੱਚ ਸਭ ਤੋਂ ਵੱਡਾ ਨੰਬਰ ਕਿਹੜਾ ਹੈ 8.2, ਉਸ ਤੋਂ
ਇਹਦੇ 1 0 ਲੱਗ ਸਕਦੀ ਹੈ, ਇਹਦੇ ਵਿੱਚ 2 zeros ਲੱਗ ਸਕਦੀ ਹੈ, ਇਹਦੇ ਵਿੱਚ ਵੀ 2 zeros। ਹੁਣ ਕਲੀਅਰ ਹੋ ਜਾਣਾ ਸਾਰਿਆਂ ਨੂੰ। 8.020, 8.200, 8.100, ਇਸ ਤੋਂ ਬਾਅਦ 8.1, ਉਸ ਤੋਂ ਬਾਅਦ ਛੋਟਾ ਨੰਬਰ 8.020 ਤੇ ਲਾਸਟ ਛੋਟਾ ਨੰਬਰ ਕਿਹੜਾ ਹੈ 8.002। ਆਪਾਂ 0